अस्सलाम वालेकुम जी, मैं थोड़ा अपना होस्ट दवाई से हिस्टोरिकल प्लेसेस ऑफ पाकिस्तान से गुरुद्वारा एंड टेम्पल्स ऑफ पाकिस्तान पंजाबी कल्चर एंड हेरिटेज एंड खालसा राज फुटस्टेप्स इन पाकिस्तान खालसा राज फुटस्टेप्स इन पाकिस्तान को लेके आज मैं पहुँचा वहाँ पिंड पंगाली। पिंड पंगाली अगर देखा जाए पाकिस्तान के मैप से तो लाहौर तो बरकी हडियारा रोड के उत्ते यानी कि ईस्ट पंजाब तो लाहौर कंटोनमेंट तो तुसी ईस्ट वाली साइड पर आवो तो हूँ की जी मॉडर्न सोसाइटी ऑफ लिविंग है जिन्हों के DHA कहा जाता डिफेंस हाउसिंग अथॉरिटी ये सैक्टर 9 के कोल अगर तुसी आते हो तो उत्थे तुहानू मिलता है पिंड पंगाली मिलता है। पिंड पंगाली इनू पंगाली क्यों कहा जाता वे ये पिछे मैं एक गल तुहानू वाजे करांगा लेकिन थोड़ी जी देर बाद। मैं अज इत्थे फुटस्टैप्स लभन वास्ते आया वहाँ जोत संधु वीर जी जड़े ने जोत संधु जड़े ने उन्होंने फोर फादर्स जड़े ने वो इस जगह तो बिलोंग करते सन। इन्हों के दादा जी का नाम सी सरदार शाम सिंह संधु कॉमरेड इत्थे संधु कॉमरेड के नाम तो लोग उन्होंने जानते हैं। मैं बुजुर्ग को पूछा तो उन्होंने दसाया जी संधु कॉमरेड जड़े सन इत्थे सन इत्थे होंदे सन। यह मेरी बैक साइड के उत्ते जिहड़ा तुहानू नज़र आ रहा है जिहड़ा नज़र आ रहा तुहानू यह घर की जिहड़ी बाउंड्रीज ने यह घर जिहड़ा सी शाम सिंह संधु कॉमरेड का सी और इत्थे और उन्होंने परिवार के 12 सदस्य रहिंदे सन यानी कि शाम सिंह संधु के अगों 7 पुत्र और 5 धियां सन उन्हां दियां जिन्हां दे नाम कुछ इस तरह ने इन्हां दे संतोख सिंह संधु और तरम सिंह संधु रणजीत सिंह तामू सिंह संधु और रेशम सिंह अमरीक सिंह और दविंदर सिंह और मसा सिंह। मसा सिंह जिहड़े ने यह दादा जी ने सरदार जोत संधु जी दे और अगों उन्होंने जिहड़े फादर सन उन्होंने नाम से सरदार शाम सिंह संधु कॉमरेड। सरदार शाम सिंह संधु कॉमरेड नूं इत्थे कॉमरेड का खिताब इस वास्ते दिता गया सी पहली गल तो सी कि वो एजुकेटेड सन अमृतसर कॉलेज तो उन्होंने ग्रैजुएशन की हुई सी उस वेले जदों के बहुत घट लोग पढ़े लिखे होंदे सन और गलबात करन वाले होंदे सी उस 47 तो पहले अंग्रेज़ सरकार का दौर सी और अंग्रेज़ सरकार जदों लाहौर दा उत्ते कब्जा करन तो बाद विजिट करन वास्ते इस जगह दे उत्ते आंदे ने ते उत्थे काफ़ी गलबातां होंदियां ने जिहदे च इस पिंड दे विच विजिट करन वास्ते आंदे ने उसकी स्टोरी मैं तुहानू नाल नाल सुनाना वा। गल कर रहा सी कि शाम सिंह संधु कॉमरेड जिहड़े ने उन्हां बारे मैं गल कर रहा सी कि उन्हां नूं कॉमरेड इत्थे क्यों कहा जांदा सी उस दौर दे जिहड़े लोग बागी सन या अंग्रेज़ सरकार दे मुतलक जिहड़े लोग सन वो गल करदे सन या जो लोग अंग्रेज़ सरकार नूं नहीं सी मनदे उस वेले ते उन्हां नूं पीस कॉमरेड्स कहा जांदा सी क्योंकि इस पिंड दे अंदर जदों अंग्रेज़ सरकार ने अपना जोर आजमान की कोशिश की थी तो जिस वेले अंग्रेज़ सरकार इत्थे पहुँचती है गोरा इत्थे आता है तो आके पिंड वालों को कहता है कि भई मैं इस पिंड का मालिक हाँ। सिर्फ एक वाहिद एक बंदा सरदार शाम सिंह संधु सी कॉमरेड जिन्हें के अल्फाज कहे कि इस पिंड का मालिक कोई गोरा नहीं है मैं हाँ तो मैं किसी की शान में उठ के खलो नहीं सकता क्योंकि पूरा पिंड खलोता सी कि सरकार अंग्रेज़ की सी इस वास्ते उत्थे अगर कहा जाए कि एक वो सीनियर ऑफिसर सन उन्होंने इज्जत या उन्होंने ऑनर दे लोग खड़े होंदे सी लेकिन सरदार शाम सिंह संधु उन्होंने शान में उठ के खड़े नहीं हुए और उन्होंने कहा कि मैं क्यों खड़ा हुआ क्योंकि मेरी ए मेरी जमीन है ए मेरी धरती है ए उही पुरखां दी मिट्टी है जोत जी जिथे ये अल्फाज कहे सी सरदार संधु जी ने कि क्या कि भी मैं इन्हां दी शान विच क्यों खड़ा हो जावां और गोरे ने ऐसे रिवेंज दे विच जिहड़ा अगर देखा जाए तो उन्होंने उस वेले सिक्का राइजल वक्त 1000 रुपया जुर्माना किया सी कि मेरी आन शान दे विच ए बंदा उठ के खड़ा नहीं होया।
ਅਤੇ ਉਹੀ ਸਰਦਾਰ ਸ਼ਾਮ ਸਿੰਘ ਸਾਧੂ ਜੀ ਜਿਹੜੇ ਨੇ ਇਹ ਜਿਹੜੀ ਤੁਹਾਨੂੰ ਨਜ਼ਰ ਆ ਰਹੀ ਹੈ ਆਖਰੀ ਸਾਹ ਗਿਣਤੀ ਹੋਈ ਇਹ ਜਿਹੜੀ ਹੈ ਉਸਦਾ ਦਰਵਾਜ਼ਾ ਹੈ ਚੁਬਾਰਾ ਅਤੇ ਜਿਹੜਾ ਉਹ ਵਕਤ ਦੇ ਨਾਲ ਨਾਲ ਖਤਮ ਹੋ ਗਿਆ ਕਿਉਂਕਿ ਸ਼ਰਨਾਰਥੀ ਜਿੰਨੇ ਲੋਕ ਮਾਈਗ੍ਰੇਟ ਕਰਕੇ ਆਏ ਸਨ ਉਹਨਾਂ ਲੋਕਾਂ ਨੂੰ ਅੱਗੇ ਜ਼ਮੀਨਾਂ ਅਲਾਟ ਹੋਈਆਂ ਔਰ ਉਹ ਲੋਕ ਜਿਹੜੇ ਨੇ ਉਹਦੇ ਵਿੱਚ ਆਬਾਦ ਹੋਏ ਆ ਕੇ ਆਓ ਕਾਸ਼ਿਫ ਅੱਗੇ ਹੋ ਅਤੇ ਉਹ ਲੋਕ ਆ ਕੇ ਇੱਥੇ ਆਬਾਦ ਹੋਏ ਔਰ ਉਹਨਾਂ ਨੇ ਦੇਖਿਆ ਕਿ ਵੀ ਇੱਥੇ ਤਾਂ ਆਉਣ ਵਾਲੇ ਜਿਹੜੇ ਲੋਕ ਸਨ ਉਹਨਾਂ ਦੇ ਬਾਰੇ 'ਚ ਤਾਂ ਮੈਂ ਕੁਛ ਨਹੀਂ ਕਹਿ ਸਕਦਾ ਲੇਕਿਨ ਜਾਣ ਵਾਲੇ ਜਿਹੜੇ ਸਨ 1100 ਵਿਘਾ ਜ਼ਮੀਨ ਯਾਨੀ ਕਿ ਪਿੰਡ ਦੇ ਆੜੀ ਜਿਹੜੇ ਸਨ ਅਸਲ ਵਿੱਚ ਸਰਦਾਰ ਸ਼ਾਮ ਸਿੰਘ ਸਾਧੂ ਸੀ ਔਰ ਉਹਨਾਂ ਦਾ ਬੇਟਾ ਜਿਹੜਾ ਸੀ ਮਸਾ ਸਿੰਘ ਤੋਂ ਅੱਗੇ ਅਗਰ ਦੇਖਿਆ ਜਾਏ ਤਾਂ ਉਹਨਾਂ ਦੇ ਵੀ ਅੱਗੋਂ 8 ਬੱਚੇ ਸਨ ਮੈਂ ਮੇਰੀ ਪਹਿਲੀ ਔਰ ਵਾਹਿਦ ਹੈ ਜਿਹੜੀ ਹੈ ਰਿਸਰਚ ਹੈ ਜਿਹਦੇ 'ਚ ਮੈਂ ਕਿਸੇ ਵੀ ਸਰਦਾਰ ਦੇ ਜ਼ਿਆਦਾ ਬੱਚੇ ਜਿਹੜੇ ਨੇ ਮੈਂ ਦੇਖ ਰਿਹਾ ਵਾਂ ਜਿਹੜੇ ਕਿ 7 ਬੇਟੇ ਔਰ 5 ਬੇਟੀਆਂ ਨੇ ਉਸ ਤੋਂ ਬਾਅਦ ਸਰਦਾਰ ਮਸਾ ਸਿੰਘ ਜੀ ਜਿਹੜੇ ਨੇ ਸਰਦਾਰ ਮਸਾ ਸਿੰਘ ਜਿਹੜੇ ਸਨ ਉਹਨਾਂ ਦੇ ਬੇਟੇ ਜਿਹੜੇ ਸਨ ਸਵਰਨ ਸਿੰਘ ਹਰਦੇਵ ਸਿੰਘ ਬਲਦੇਵ ਸਿੰਘ ਔਰ ਦਿਲਬਾਗ ਸਿੰਘ ਔਰ ਇਹਨਾਂ ਦੀਆਂ ਅੱਗੋਂ 2 ਬੇਟੀਆਂ ਸਨ ਜਿਨ੍ਹਾਂ ਦਾ ਨਾਮ ਸੀ ਕੁਲਬੀਰ ਕੌਰ ਔਰ ਸੁਖਬੀਰ ਕੌਰ ਇਹ 2 ਬੇਟੀਆਂ ਸਨ ਕੁੱਲ ਮਿਲਾ ਕੇ ਇਸ ਤਰ੍ਹਾਂ ਇਹਨਾਂ ਦੇ ਅੱਗੋਂ 6 ਬੱਚੇ ਸਨ ਅਤੇ ਜਿਹੜੇ ਸਰਦਾਰ ਸਵਰਨ ਸਿੰਘ ਸਨ ਉਹਨਾਂ ਦੀ ਜਨਮ ਭੂਮੀ ਜਿਹੜੀ ਆ ਅਗਰ ਦੇਖਿਆ ਜਾਏ ਸਾਧੂ ਫੈਮਿਲੀ ਦੀ ਉਹ ਇਹੀ ਘਰ ਦੇ ਵਿੱਚ ਸੀ ਇਹ ਜਿਹੜਾ ਆਖਰੀ ਸਮਾਂ ਲੈਂਦਾ ਹੋਇਆ ਇਹ ਜਿਹੜੀ ਹਵੇਲ ਤੁਹਾਨੂੰ ਨਜ਼ਰ ਆ ਰਹੀ ਹੈ ਇਹ ਜਦੋਂ ਇਹ ਲੋਕ ਇੱਥੋਂ ਗਏ ਅਤੇ ਜਿਹੜੇ ਲੋਕ ਇੱਥੋਂ ਗਏ ਅਤੇ ਉਹਨਾਂ ਨੂੰ ਜਾ ਕੇ 1100 ਵਿਘੇ ਦੀ ਜਗ੍ਹਾ ਦੇ ਉੱਤੇ ਜਾ ਕੇ ਸਿਰਫ ਔਰ ਸਿਰਫ 500 ਵਿਘਾ ਜ਼ਮੀਨ ਜਿਹੜੀ ਸੀ ਅਲੋਟ ਹੋਈ ਸੀ ਔਰ ਉਹ ਵੀ ਜਾ ਕੇ ਪਿੰਡ ਚਮਿਆਰੀ ਵਿੱਚ ਅੰਮ੍ਰਿਤਸਰ ਦੇ ਕੋਲ ਪਿੰਡ ਚਮਿਆਰੀ ਹੈ ਔਰ ਚਮਿਆਰੀ ਦੇ ਲਾਗੇ ਹੈ ਤਹਿਸੀਲ ਅਜਨਾਲਾ ਅਜਨਾਲੇ ਦੇ ਕੋਲ ਜਾ ਕੇ ਅਗਰ ਤੁਸੀਂ ਪਿੰਡ ਚਮਿਆਰੀ 'ਚ ਜਾ ਕੇ ਦੇਖੋ ਤਾਂ ਸਰਦਾਰ ਸ਼ਾਮ ਸਿੰਘ ਸਾਧੂ ਕੌਮਰੇਡ ਦੇ ਜਿਹੜੇ ਬੱਚੇ ਨੇ ਉਹਨਾਂ ਦੀ ਅੱਜ ਵੀ ਜਿਹੜੀ ਹੈ ਉਹ ਰਹਿਤ ਬਹਿਤ ਉੱਥੇ ਮੌਜੂਦ ਹੈ ਲੇਕਿਨ ਵੀਰ ਜੋਤ ਸਿੰਘ ਸਾਧੂ ਜਿਹੜੇ ਨੇ ਇਸ ਵੇਲੇ ਹਾਲ ਮੁਕਾਮ ਆਸਟ੍ਰੇਲੀਆ ਦੇ ਵਿੱਚ ਨੇ ਬਾਕੀ ਫੈਮਿਲੀ ਜਿਹੜੀ ਹੈ ਮਾਈਗ੍ਰੇਟ ਕਰ ਗਈ ਮੈਂ ਅੱਗੇ ਵੀ ਇੱਕ ਵਾਰੀ ਜ਼ਿਕਰ ਕੀਤਾ ਸੀ ਕਿ ਜਿੰਨੀਆਂ ਫੈਮਿਲੀਆਂ ਜਿਹੜੀਆਂ ਨੇ ਵੈਸਟ ਪੰਜਾਬ ਤੋਂ ਮਾਈਗ੍ਰੇਟ ਕਰਕੇ ਗਈਆਂ ਨੇ ਉਹ ਲੋਕ ਜਾ ਕੇ ਈਸਟ ਪੰਜਾਬ ਦੇ ਵਿੱਚ ਵੀ ਨਹੀਂ ਵਸੇ ਨੇ ਗੱਲ ਉਹੀ ਆਉਂਦੀ ਹੈ ਕਿ ਲੋਕ ਕਹਿੰਦੇ ਨੇ ਕਿ ਜਦੋਂ ਇੱਕ ਦਰਖਤ ਨੂੰ ਇੱਕ ਜਗ੍ਹਾ ਤੋਂ ਪੁੱਟ ਕੇ ਦੂਸਰੀ ਜਗ੍ਹਾ ਸੁੱਟਿਆ ਜਾਂਦਾ ਤਾਂ ਉੱਥੇ ਜਾ ਕੇ ਵੀ ਆਬਾਦ ਨਹੀਂ ਹੁੰਦਾ ਇੱਕ ਬਜ਼ੁਰਗ ਸਨ ਉਹਨਾਂ ਨਾਲ ਮੇਰੀ ਗੱਲ ਹੋਈ ਕਿ ਤੁਸੀਂ ਇੰਡੀਆ ਦੇ ਵਿੱਚ ਪੰਜਾਬ ਦੇ ਵਿੱਚ ਜਾ ਕੇ ਕਿਉਂ ਨਹੀਂ ਵਸੇ ਉਹਨਾਂ ਨੇ ਕਿਹਾ ਜੀ ਸਾਡਾ ਪਿੰਡ ਤਾਂ ਰਹਿ ਗਿਆ ਪਾਕਿਸਤਾਨ ਦੇ ਅੰਦਰ ਅਸੀਂ ਸਾਨੂੰ ਇੱਥੇ ਵੀ ਲੋਕ ਜਿਹੜੇ ਨੇ ਰਿਫਿਊਜੀ ਕਹਿੰਦੇ ਨੇ ਔਰ ਸਾਨੂੰ ਕਹਿੰਦੇ ਨੇ ਮੁਹਾਜਰ ਨੇ ਔਰ ਪਾਕਿਸਤਾਨ ਤੋਂ ਆਏ ਹੋਏ ਕਹੇ ਨੇ ਸਾਨੂੰ ਕੋਈ ਵੀ ਕਬੂਲ ਕਰਨ ਵਾਸਤੇ ਤਿਆਰ ਨਹੀਂ ਉਹ ਲੋਕ ਜਿਹੜੇ ਨੇ ਇਹਨਾਂ ਗੱਲਾਂ ਤੋਂ ਤੰਗ ਆ ਕੇ ਉਹ ਹਿੰਦੁਸਤਾਨ ਛੱਡ ਕੇ ਉਹ ਜਾ ਵਸੇ ਨੇ ਕੋਈ ਅਮਰੀਕਾ ਹੈ ਕੋਈ ਕੈਨੇਡਾ ਹੈ ਕੋਈ ਆਸਟ੍ਰੇਲੀਆ ਹੈ ਕੋਈ ਇੰਗਲੈਂਡ ਹੈ ਕੋਈ ਜਰਮਨੀ ਔਰ ਕੋਈ ਸਪੇਨ ਜਾ ਕੇ ਬੈਠ ਗਿਆ ਔਰ ਤਮਾਮ ਦੇ ਤਮਾਮ ਲੋਕਾਂ ਦਾ ਪਿਆਰ ਜਿਹੜਾ ਸਟਿਲ ਆਪਣੀ ਮਿੱਟੀ ਦੇ ਨਾਲ ਹੈ ਇਹ ਮਿੱਟੀ ਦੇ ਨਾਲ ਜੁੜਿਆ ਹੋਇਆ ਮੈਂ ਕਹਾਂਗਾ ਕਿ ਮਿੱਟੀ ਦਾ ਜਿਹੜਾ ਪਿਆਰ ਹੈ ਬਹੁਤ ਅਣਮੁੱਲਾ ਹੈ ਔਰ ਖਾਲਸਾ ਰਾਜਪੂਤ ਸਟੈਪਸ ਪੇਜ ਸ਼ੁਰੂ ਕਰਨ ਤੋਂ ਪਹਿਲੇ ਮੈਂ ਇਸ ਅਣਮੁੱਲੀ ਮਿੱਟੀ ਦੇ ਮੁਤਲਕ ਜਿਹੜਾ ਸਾ ਮੈਂ ਨਹੀਂ ਸੀ ਜਾਣਦਾ ਕਿ ਪੰਜਾਬ ਦੀ ਮਿੱਟੀ ਜਿਹੜੀ ਹੈ ਇੰਨੀ ਜ਼ਰਖੇਜ਼ ਹੈ ਕਹਿੰਦੇ ਨੇ ਕਿ ਅਗਰ ਇਹ ਬੰਜਰ ਵੀ ਹੋ ਜਾਵੇ ਔਰ ਅਗਰ ਇਹ ਵੀਰਾਨ ਵੀ ਹੋ ਜਾਏ ਤਾਂ ਇੱਥੇ ਫਿਰ ਵੀ ਕੋਈ ਜਿਹੜਾ ਉਹ ਬੇਵਫਾ ਬੰਦਾ ਨਹੀਂ ਪੈਦਾ ਹੁੰਦਾ ਔਰ ਗੱਦਾਰ ਆਦਮੀ ਨਹੀਂ ਪੈਦਾ ਹੁੰਦਾ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਇਆਂ ਮੇਰੀ ਅੱਜ ਹੈ ਤਕਰੀਬਨ ਕੋਈ ਅੱਜ ਮੇਰੀ ਕੋਈ ਘੱਟੋ ਘੱਟ ਵੀ ਜਿਹੜੀ ਅਗਰ ਤੁਸੀਂ ਦੇਖੋ ਤਾਂ ਮੇਰੀ ਬਹੁਤ ਗਹਿਰੀ ਰਿਸਰਚ ਜਿਹੜੀ ਹੈ ਇਸ ਬਾਰੇ ਦੇ ਵਿੱਚ ਚੱਲਦੀ ਪਈ ਹੈ ਕਾਫੀ ਦੇਰ ਤੋਂ ਚੱਲਦੀ ਪਈ ਹੈ ਮੈਂ ਕਾਫੀ ਕੋਸ਼ਿਸ਼ ਕਰ ਰਿਹਾ ਵਾਂ ਕਿ ਮੈਂ ਹਿਸਟਰੀ ਆਫ ਪੰਜਾਬ ਨੂੰ 1947 ਦੇ ਹਵਾਲੇ ਨਾਲ ਜਾਂ ਖੋਰੇ ਸੱਚ 47 ਦੇ ਹਵਾਲੇ ਨਾਲ ਮੈਂ ਕਵਰ ਕਰਨ ਦੀ ਕੋਸ਼ਿਸ਼ ਕਰਾਂ ਮੇਰੇ ਸਾਰੇ ਪ੍ਰੋਗਰਾਮ ਜਿਹੜੇ ਨੇ ਫਿਰ ਕਹਾਂਗਾ ਇੱਕ ਪੋਜ਼ਿਟਿਵ ਸੈਂਸ ਦੇ ਵਿੱਚ ਔਰ ਪਿਆਰ ਮੁਹੱਬਤ ਵਧਾਉਣ ਦੇ ਵਿੱਚ ਜਿਹੜਾ ਇੱਕ ਅਣਮੁੱਲਾ ਕਿਰਦਾਰ ਅਦਾ ਕਰ ਰਹੇ ਨੇ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਉਹਨਾਂ ਵੀਰਾਂ ਦਾ ਜਿਹੜੇ ਮੇਰੇ ਪ੍ਰੋਗਰਾਮ ਨੂੰ ਰੈਗੂਲਰਲੀ ਵਾਚ ਕਰਦੇ ਨੇ ਆਓ ਮੈਂ ਤੁਹਾਨੂੰ ਥੋੜ੍ਹਾ ਜਿਹਾ ਅੰਦਰੋਂ ਦਿਖਾਉਂਦਾ ਚੱਲਾਂ ਕਿ ਕਿਤੇ ਕੋਈ ਥੋੜ੍ਹਾ ਜਿੰਨਾ ਆਸਾਰ ਜਿਹੜੇ ਸਨ ਉਹ ਬਾਕੀ ਸਨ ਇਸ ਘਰ ਦੇ ਕਿਉਂਕਿ ਜੋ ਲੋਕਾਂ ਨੂੰ ਜਿਨ੍ਹਾਂ ਲੋਕਾਂ ਨੂੰ ਜਗ੍ਹਾ ਅਲਾਟ ਹੋਈਆਂ ਡੈਫੀਨੇਟਲੀ ਇਹ ਇੱਥੇ ਵੀ ਹੁਣ ਉਹ ਲੋਕ ਜਿਹੜੇ ਨੇ ਉਹ ਆ ਕੇ ਨਹੀਂ ਵਸੇ ਉਹ ਅੱਗੇ ਚਲੇ ਗਏ ਆਓ ਅੱਗੇ ਵਿਖਾਓ ਜੀ ਜ਼ਰਾ
ਹੈ ਤੁਸੀਂ ਦੇਖੋ ਇਹ ਹੁਣ ਜਗ੍ਹਾ ਜਿਹੜੀ ਹੈ ਇਹ ਸਿਰਫ ਔਰ ਸਿਰਫ ਰਹਿ ਗਈ ਹੈ ਮਲਬੇ ਦਾ ਇੱਕ ਢੇਰ ਇਹ ਰਹਿ ਗਿਆ ਸਾਰੀ ਹਵੇਲੀ ਜਿਹੜੀ ਹੈ ਉਹ ਖਤਮ ਹੋ ਗਈ ਕਿਉਂਕਿ ਵੰਡੀ ਗਈ ਟੁਕੜਿਆਂ ਦੇ ਵਿੱਚ ਇਹੀ ਉਹ ਥਾਂ ਹੈ ਜਿੱਥੇ ਕਦੀ ਸੱਤ ਪੁੱਤਰ ਤਿੰਨ ਧੀਆਂ ਆਬਾਦ ਹੁੰਦੀਆਂ ਸਨ ਔਰ ਇਹ ਉਹੀ ਹਵੇਲੀ ਹੈ ਜਿਹਦਾ ਮੈਂ ਜ਼ਿਕਰ ਕਰ ਰਿਹਾ ਵਾਂ ਕਿ ਜਿਹਦਾ ਮਾਲਕ ਜਿਹੜਾ ਸੀ 1100 ਵਿਘੇ ਜ਼ਮੀਨ ਦਾ ਮਾਲਕ ਹੁੰਦਾ ਸੀ ਔਰ ਉਹਨੂੰ ਜਾ ਕੇ ਈਸਟ ਪੰਜਾਬ ਦੇ ਅੰਦਰ ਆਫਰ ਵੀ ਹੋਈ ਕਿ ਤੁਸੀਂ ਜਿਹੜੀ ਇਹ ਕੋਈ ਮਿਨਿਸਟਰੀ ਲੈ ਲਵੋ ਤੁਸੀਂ MPA ਬਣ ਜਾਓ ਜਾਂ MNA ਬਣ ਜਾਓ ਲੇਕਿਨ ਉਹਨਾਂ ਨੇ ਉਹ ਵੀ ਕਬੂਲ ਨਾ ਕੀਤਾ ਸਾਬਕਾ ਜਿਹੜੇ ਚੀਫ ਮਿਨਿਸਟਰ ਸਨ ਈਸਟ ਪੰਜਾਬ ਦੇ ਜਿਹੜੇ ਸਾਬਕਾ ਵਜ਼ੀਰ ਰਹੇ ਨੇ ਉਹ ਇਹਨਾਂ ਦੇ ਦੋਸਤ ਰਹੇ ਨੇ ਫਿਰ ਇੱਕ ਵਾਰੀ ਸ਼ਾਮ ਸਿੰਘ ਜੀ ਜਿਹੜੇ ਨੇ ਉਹ ਇੱਥੋਂ ਜਾਣ ਤੋਂ ਬਾਅਦ ਵਾਪਸ ਵੀ ਆਏ ਔਰ ਵਾਪਸ ਆ ਕੇ ਉਹਨਾਂ ਨੇ ਇੱਥੋਂ ਆ ਕੇ ਸਿਰਫ ਆਪਣੀਆਂ ਘੋੜੀਆਂ ਲੈ ਕੇ ਗਏ ਸੀ ਵਾਪਸ ਕਿਉਂਕਿ ਜਦੋਂ ਜਾਣ ਲੱਗੇ ਨੇ ਇਸ ਘਰ 'ਚੋਂ ਸਿਰਫ ਔਰ ਸਿਰਫ ਉਹਨਾਂ ਨੇ ਦੋ ਚੀਜ਼ਾਂ ਲੈ ਕੇ ਗਏ ਇੱਕ ਗਲਾਸ ਸੀ ਔਰ ਇੱਕ ਪਾਣੀ ਦੀ ਬਾਲਟੀ ਸੀ ਉਸ ਤੋਂ ਇਲਾਵਾ ਉਹਨਾਂ ਨੇ ਕੋਈ ਸ਼ੈ ਨਹੀਂ ਖੜੀ ਔਰ 47 ਤੋਂ ਬਾਅਦ ਸਰਦਾਰ ਸ਼ਾਮ ਸਿੰਘ ਜੀ ਇੱਕ ਵਾਰੀ ਆਏ ਸਨ ਦੱਸਦੇ ਨੇ ਪਿੰਡ ਵਾਲੇ ਕਿ ਉਹਨਾਂ ਦੀਆਂ ਅੱਖਾਂ ਦੇ ਵਿੱਚ ਬਹੁਤ ਹੰਝੂ ਸਨ ਔਰ ਉਹ ਕਾਫੀ ਦੇਰ ਰੋਂਦੇ ਰਹੇ ਕਿਉਂਕਿ ਉਹਨਾਂ ਨੂੰ ਵੀ ਇਹੀ ਪਤਾ ਸੀ ਕਿ 47 ਦੇ ਵਿੱਚ ਹੋਈ ਵੰਡ ਜਿਹੜੀ ਹੈ ਉਹਦੇ ਵਿੱਚ ਸਿਰਫ ਕੁਛ ਦੇਰ ਵਾਸਤੇ ਲੋਕ ਆਪਣੇ ਆਪਣੇ ਜਗ੍ਹਾ ਤੋਂ ਜਾਣਗੇ ਔਰ ਉਸ ਤੋਂ ਬਾਅਦ ਵਾਪਸ ਆਉਣਗੇ ਕਿਸੇ ਨੂੰ ਇਹ ਨਹੀਂ ਸੀ ਪਤਾ ਕਿ ਜਾਣ ਵਾਲੇ ਕਦੀ ਵੀ ਵਾਪਸ ਇਸ ਜਗ੍ਹਾ ਦੇ ਉੱਤੇ ਆ ਨਹੀਂ ਪਾਉਣਗੇ ਜੋਤ ਵੀਰ ਜੀ ਇਹ ਤੁਹਾਡੇ ਪੁਰਖਾਂ ਦਾ ਘਰ ਹੈ ਜਿਹਦੇ ਕਿ ਖਾਲੀ ਸਿਰਫ ਨਿਸ਼ਾਨ ਬਾਕੀ ਰਹਿ ਗਏ ਨੇ ਬਾਕੀ ਕੋਈ ਚੀਜ਼ ਐਸੀ ਨਹੀਂ ਹੈ ਜਿਹੜੀ ਕਿ ਦਿਖਾਉਣ ਦੇ ਕਾਬਿਲ ਹੋਵੇ ਮੈਂ ਹਾਂ ਤੁਹਾਡਾ ਆਪਣਾ ਹੋਸਟ ਬਾਬਾ ਜੀ ਔਰ ਤੁਸੀਂ ਦੇਖ ਰਹੇ ਹੋ ਇੰਸੈਕਸਟਰਸ ਹਾਊਸ ਆਫ ਦੀ ਸਰਦਾਰ ਜੋਤ ਸਿੰਘ ਸਾਧੂ ਸਰਦਾਰ ਸ਼ਾਮ ਸਿੰਘ ਸਾਧੂ ਸਰਦਾਰ ਸ਼ਾਮ ਸਿੰਘ ਸਾਧੂ ਕਾਮਰੇਡ ਜੀ ਔਰ ਉਹਨਾਂ ਦੇ ਬੇਟੇ ਜਿਹੜੇ ਸਨ ਮਸਾ ਸਿੰਘ ਜੀ ਔਰ ਮਸਾ ਸਿੰਘ ਦੇ ਅੱਗੋਂ ਜਿਹੜੇ ਬੇਟੇ ਸਨ ਉਹ ਸਨ ਸਵਰਨ ਸਿੰਘ ਜੀ ਤਾਂ ਫਿਰ ਹਾਜ਼ਰ ਹੋਵਾਂਗਾ ਕਿਸੇ ਹੋਰ ਖੋਰੇ ਸੱਚ ਦੇ ਨਾਲ ਮੈਂ ਕਿਸੇ ਹੋਰ ਸੱਚੀ ਕਹਾਣੀ ਨੂੰ ਲੈ ਕੇ ਕਿ ਕੌਣ ਕਿੱਥੇ ਜਾ ਕੇ ਵਸਿਆ ਕੌਣ ਕਿੱਥੋਂ ਜਾ ਕੇ ਉਜੜਿਆ ਤਾਂ ਦੇਖਦੇ ਰਹੋ ਖਾਲਸਾ ਰਾਜ ਫੁੱਟਸਟੈਪਸ ਇਨ ਪਾਕਿਸਤਾਨ